ਚਲੋ ਗੇਟ ਖੋਲ ਕੇ ਆਓ ਬੱਟਾ ਉੱਥੇ ਹੀ ਚੜਾਵਾਂਗੇ ਫਿਰ ਕੁਲਦੀਪ ਕੌਰ ਨੂੰ ਆ ਜਾਓ ਉੱਥੇ ਹੀ ਆ ਜਾਓ ਵੱਡੇ ਗੇਟ ਪਹਿਲਾਂ ਹਨਾ ਗੈਰੀ ਵੀਰਾ ਆਪਣੇ ਸਹੁਰੇ ਆ ਹੁਣ ਜੋਲ ਜੀ ਆਪਦੇ ਸਹੁਰੇ ਲੈ ਕੇ ਥੱਲੇ ਬੱਦਲ ਵੀ ਰਹੂਗਾ ਵੀ ਲਹੂ ਚੱਲੀ ਪੜ੍ਹਾਈ ਚ ਵਿਅਸਤ ਹੈ ਵੱਡੇ ਲੈਵਲ ਤੇ ਵਿਅਸਤ ਆ ਪੜ੍ਹਾਈ ਚ ਮੰਮੀ ਬਸ ਮੰਮੀ ਘਰ ਬਣਦਾ ਲੈ ਭੈਣੇ ਚੋਰੀ ਸ਼ਗਨ ਦਿੱਤਾ ਜਾ ਰਿਹਾ ਚਲੋ ਬਈ ਫਿਰ ਤੂੰ ਦੋ ਦਿਨ ਹੋਰ ਰਹਿ ਪੈਂਦੀ ਹੁਣ ਪਹਿਲਾਂ ਐਂ ਸੀ ਚਲ ਫਿਰ ਮੁੜਿਆ ਮੈਂ ਨਾ ਫਿਰ ਆ ਗਈ ਲੈ ਕੇ ਲੈ ਕੇ ਤਵਾ ਚਲੇ ਜਾਏ ਇਹਨਾਂ ਨੇ ਰਹਿਣਾ ਹੀ ਆ ਮੰਮੀ ਇਹਨਾਂ ਨੇ ਜਾਣਾ ਨਹੀਂ ਇਹ ਤਾਂ ਲੱਭ ਹੁੰਦੀ ਜੀ ਮੇਰੇ ਕੋਲੋਂ ਤੂੰ ਰਹਿ ਮੈਂ ਤਾਂ ਮਾਸੀ ਵਾਧੂ ਗੇੜੇ ਮਾਰੇ ਹੋਏ ਹੁਣ ਤਾਂ ਗੱਲ ਤਾਂ ਹੁੰਦੀ ਸੀ ਹੁਣ ਦੀ ਆ ਹੁਣ ਵੇ ਅੰਦਰ ਚਲੋ ਅੰਦਰ ਚਲਦੇ ਮੈਂ ਇਹ ਵਧੀਆ ਨੀ ਗੁਰੀ ਹੋਰ ਤਾਂ ਬੇਕਾਰ ਆ ਹਾਂ ਆਹਦੇ ਉੱਪਰ ਕੀ ਆ ਇੱਥੇ ਉੱਪਰ ਚੱਲੀ ਆ ਦੇਖਤਾ ਇੱਥੇ ਤਾਂ ਠੰਡ ਲੱਗੂ ਤੁਹਾਨੂੰ ਠੰਡ ਨਹੀਂ ਲੱਗਦੀ ਆਪਾਂ ਹੁੱਡੀ ਪਾ ਆਉਣੀ ਸੀ ਆਹ ਟੇਬਲ ਬੁੱਕ ਕੀਤਾ ਮੈਨੂੰ ਹਵਾ ਇੱਥੇ ਹੀ ਆ ਜਾ ਫਿਰ ਆਹੀ ਲੋਕੇਸ਼ਨ ਤਕੜੀ ਆ ਮੈਂ ਕਹਿੰਦਾ ਉੱਥੇ ਬਹਿ ਜਾਂਦੇ ਯਾਰ ਇਹ ਕਿਤੇ ਰੁਕੋਗੇ ਵੀ ਦੇਖੋ ਹੈ ਕੀ ਕਰੀ ਜਾਂਦੇ ਨਾ ਤੁਸੀਂ ਟੈਗ ਦੇ ਹੀ ਨਹੀਂ ਕਿਤੇ ਟੈਗ ਦੇ ਹੀ ਨਹੀਂ ਗੇ ਠੰਡ ਮੱਦੇ ਨਜ਼ਰ ਰੱਖਦੇ ਹੋਏ
ਕੱਪੜੇ ਪਾ ਲਦੇ ਹਨਾ ਹਮਣੇ ਗੇਟ ਚ ਵੀ ਨਾ ਬੱਚੀ ਹੈ ਹਾਂਜੀ ਹਾਂਜੀ ਚਲੋ ਠੀਕ ਹੈ ਜੀ ਚੰਗਾ ਬਾਈ ਸਤਿੰਦਰਾ ਚੰਗਾ ਵੀ ਆਵੇਂ ਫੇਰ ਆਵਾਂ ਕੋਈ ਆ ਜਾਓ ਮਾੜਾ ਜਾ ਨਹੀਂ ਮੰਮੀ ਹੁਣੀ ਫੇਰ ਉੱਠ ਕੱਢਣਗੇ ਹਾਂਜੀ ਜੋਲ ਜੀ ਮਾਰ ਲੀਆਂ ਭੈਣੇ ਗੱਲਾਂ ਵੀਰੇ ਆਪਾਂ ਫੇਰ ਮਿਲਾਂਗੇ ਵੀਰੇ ਆਪਾਂ ਫੇਰ ਮਿਲਾਂਗੇ ਕਿਉਂ ਵੀ ਲਵੂ ਕਰ ਲਈ ਪੈ ਗਈ ਤੂੰ ਨਾ ਹਟੀ ਕਦੇ ਤੇਰੀ ਸਾਰੀ ਉਮਰ ਇਹੀ ਤੇਰੀ ਔਕਾਤ ਰਹੀ ਆ ਤੇਰੀ ਇਹ ਤੋਂ ਬੜੇ ਦਸ ਦਿਨਾਂ ਦੇ ਚੱਕਰੇ ਆ ਰਹਾ ਤੋਂ ਬੜਾ ਪਈ ਰਹਿੰਦਾ ਰੁੜਿਆ ਕਦੇ ਤੁਸੀਂ ਗੜਾ ਮੰਮੀ ਦੀ ਪੁਆਈ ਨੂੰ ਦਸ ਦਿਨਾਂ ਦੇ ਰੁਪੀ ਲੈ ਕੇ ਦੇਖ ਲੋ ਹੂੰ ਦੇਖ ਕਿਵੇਂ ਸ਼ਾਂਪਾ ਪਾਈਆਂ ਨੇ ਹੈ ਕੋਈ ਲਵੂ ਲਵੂ ਟੈਚੀ ਤੇਰੀ ਟੈਚੀ ਗੱਡੀ ਚ ਬਸ ਇੱਡਾ ਇੰਨਾ ਜਲਦੀ ਟੈਚੀ ਦਾ ਚਲੋ ਆ ਜਾ ਉੱਠੋ ਚਲੀ ਹਾਏ ਜੀ ਚਾਹ ਲੈ ਵੇ ਹਾਈ ਪੈਣੇ ਲੈਣੀ ਜਾਣ ਕੇ ਲਾਇਆ ਚਲ ਚੰਗਾ ਜੀ ਚਲ ਠੀਕ ਆ ਲੋ ਠੀਕ ਆ ਵੀ ਸਤਿ ਸ਼੍ਰੀ ਅਕਾਲ ਚਲੋ ਗੇਟ ਖੋਲ ਕੇ ਆ ਵੱਡਾ ਉੱਥੇ ਹੀ ਚੜਾਵਾਂਗੇ ਫਿਰ ਕੁਲਦੀਪ ਕੌਰ ਨੂੰ ਆ ਜਾਓ ਉੱਥੇ ਹੀ ਆ ਜਾਓ ਵੱਡੇ ਗੇਟਾਂ 'ਚ ਗੱਡੀ ਲੈ ਕੇ ਆਉਣਾ ਫਿਰ ਲਵੂ ਦੇਖ ਤੇ ਜਾਣਾ ਹੀ ਪਊਗਾ ਹੈ ਇੱਕ ਦਿਨ ਦੀ ਗੱਲ ਆ ਪਰਸ ਨੂੰ ਦੇਖੀ ਉਹਦਾ ਕਿਵੇਂ ਜੀ ਲੱਗਿਆ ਹੁੰਦਾ ਇੱਕ ਦਿਨ ਹੁੰਦਾ ਹੁੰਦਾ ਨਹੀਂ ਫਿਰ ਇੱਥੇ ਕੀ ਸੀ ਝੰਡਾ ਕੱਢ ਦਿੰਦੇ ਨੇ ਜੋਲ ਜੀ ਕਦੇ ਸਾਰਾ ਟੱਬਰ ਦੇਖ ਰਿਹਾ ਬਸ ਕੁੜੀਆਂ ਦੀਆਂ ਗੱਲਾਂ।